ਹੈਲੋ एवरीवन ਵੈਲਕਮ ਟੂ ਸਟੱਡੀ ਸ਼ੌਕਰਸ ਹਿਅਰ ਸਟੱਡੀ ਬਿਕਮਸ ਈਜ਼ੀਅਰ। ਤਾਂ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀਆਂ ਇੰਸਟਰਕਸ਼ਨਸ ਫॉर ਫੈਬ 2020 ਦੇ ਐਗਜ਼ਾਮ ਦੇ ਰਿਲੇਟਿਡ ਤੇ ਮਾਰਚ 8 ਤੋਂ ਜਿਹੜੇ ਐਗਜ਼ਾਮ ਸ਼ੁਰੂ ਹੋ ਰਹੇ ਆ ਫਸਟ ਸੈਮ ਦੇ ਉਹਨਾਂ ਦੇ ਰਿਲੇਟਿਡ ਆਨਲਾਈਨ ਐਗਜ਼ਾਮੀਨੇਸ਼ਨ ਦੇ ਔਰ ਸਮੈਸਟਰ ਦਸੰਬਰ 2020 ਦੇ ਜਿਹੜੇ ਹੈਗੇ ਐਗਜ਼ਾਮਸ ਹੋ ਰਹੇ ਆ ਫੈਬ ਦੇ ਵਿੱਚ ਆਪਾਂ ਨੂੰ ਪਤਾ ਹੈ। ਤੇ ਉਹਨਾਂ ਇੰਸਟਰਕਸ਼ਨਸ ਦੇ ਵਿੱਚੋਂ ਪਹਿਲਾਂ ਆਪਾਂ ਡਿਟੇਲਡ ਇੰਸਟਰਕਸ਼ਨਸ ਜਿਹੜੀਆਂ ਇਹ ਪਹਿਲੇ ਨੰਬਰ ਤੋਂ ਲੈ ਕੇ ਲਾਸਟ ਨੰਬਰ ਤੱਕ ਆਪਾਂ ਦੇਖੀਆਂ ਉਹਦੇ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ 'ਚੋਂ ਮਿਲ ਜਾਏਗਾ। ਉਸ ਤੋਂ ਬਾਅਦ ਫਿਰ ਆਪਾਂ ਇੱਕ ਅਲੱਗ ਤੋਂ ਜਿਹੜਾ ਹੈਗਾ ਤੁਹਾਡੇ ਲਈ ਵੀਡੀਓ ਲੈ ਕੇ ਆਏ ਸਿਰਫ ਐਡਮਿਟ ਕਾਰਡ ਜਿਹੜਾ ਹੈਗਾ ਉਹ ਕਿਵੇਂ ਡਾਊਨਲੋਡ ਕਰਨਾ ਹੈ, ਕਿਉਂਕਿ ਬਹੁਤ ਸਾਰੇ ਕੈਂਡੀਡੇਟਸ ਨੂੰ ਐਡਮਿਟ ਕਾਰਡ ਡਾਊਨਲੋਡ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਸੀਗੀ। ਉਹ ਵੀਡੀਓ ਵੀ ਜਿਹੜੀ ਆਪਾਂ ਬਣਾ ਚੁੱਕੇ ਹਾਂ, ਤੁਸੀਂ ਡਿਸਕ੍ਰਿਪਸ਼ਨ ਬਾਕਸ 'ਚੋਂ ਉਹਦਾ ਲਿੰਕ ਵੀ ਦੇਖ ਸਕਦੇ ਹੋ ਜਾਂ ਆਈ ਬਟਨ 'ਤੇ ਤੁਸੀਂ ਕਲਿੱਕ ਕਰਕੇ ਉਹਦਾ ਵੀ ਲਿੰਕ ਜਿਹੜਾ ਤੁਸੀਂ ਦੇਖ ਸਕਦੇ ਹੋ। ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਲੱਗੇ ਹਾਂ ਉਹ ਉਸ ਕੁਐਰੀ ਦਾ ਆਨਸਰ ਥੋੜਾ ਕਰੇਗੀ ਜਿਹੜਾ ਕੈਂਡੀਡੇਟਸ ਨੂੰ ਇਹ ਪ੍ਰੋਬਲਮ ਆ ਰਹੀ ਹੈ ਕਿ ਆਨਸਰ ਸ਼ੀਟ ਨੂੰ ਸਬਮਿਟ ਕਿੱਦਾਂ ਕਰਨਾ ਹੈ। ਸਬਮਿਟ ਕਰਨ ਦੇ ਵਿੱਚ ਕਿਸ ਤਰ੍ਹਾਂ ਆਨਸਰ ਸ਼ੀਟ ਕਿਸ ਨੇ ਅਪਲੋਡ ਕਰਨੀ ਹੈ, ਕਿੱਥੇ ਅਪਲੋਡ ਕਰਨੀ ਹੈ, ਕਿਸ ਨੇ ਪੋਸਟ ਕਰਨੀ ਹੈ, ਮਾਰਨਿੰਗ ਸੈਸ਼ਨ ਦਾ ਕਿਵੇਂ, ਈਵਨਿੰਗ ਸੈਸ਼ਨ ਦਾ ਕਿਵੇਂ। ਤਾਂ ਉਹ ਬਹੁਤ ਸਾਰੀਆਂ ਜਿਹੜੇ ਮਾਈਂਡ ਦੇ ਵਿੱਚ ਥੋੜੇ ਡਾਊਟਸ ਬਣੇ ਹੋਏ ਆ, ਉਹਨਾਂ ਦਾ ਸਾਰਿਆਂ ਦਾ ਹੱਲ ਕਰਨ ਲਈ ਭਾਈ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ। ਡਿਟੇਲ ਦੇ ਵਿੱਚ ਸਿਰਫ ਇਸ ਗੱਲ ਨੂੰ ਆਪਾਂ ਡਿਸਕਸ ਕਰਾਂਗੇ ਕਿ ਸਬਮਿਸ਼ਨ ਆਫ ਆਨਸਰ ਸ਼ੀਟ ਜਿਹੜੀ ਆ ਉਹ ਕਿੱਦਾਂ ਕਰਨੀ ਹੈ। तो चलते हैं वीडियो ਨੂੰ शुरू करते हैं। एक छोटी जी रिक्वेस्ट ਤੁਹਾਨੂੰ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਪਲੀਜ਼ ਇਸ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ ਜਿਸ ਨਾਲ ਤੁਹਾਨੂੰ ਆਉਣ ਵਾਲੀ ਸਾਰੀ ਵੀਡੀਓਜ਼ ਦੀ ਅਪਡੇਟ ਜਿਹੜੀ ਆ ਉਹ ਸਭ ਤੋਂ ਪਹਿਲਾਂ ਮਿਲੇਗੀ। ਇਸ ਨਾਲ ਤੁਹਾਡਾ ਜਿਹੜਾ ਕੁਝ ਵੀ ਨਹੀਂ ਜਾਏਗਾ, ਲੇਕਿਨ ਸਾਨੂੰ ਜ਼ਰੂਰ ਜਿਹੜੀ ਮੋਟੀਵੇਸ਼ਨ ਮਿਲਦੀ ਹੈ ਤਾਂ ਕਿ ਤੁਹਾਡੇ ਲਈ ਇਸੇ ਤਰ੍ਹਾਂ ਅਸੀਂ ਨਵੀਂ ਇਨਫੋਰਮੇਸ਼ਨ ਜਿਹੜੀ ਉਹ ਟਾਈਮ ਟੂ ਟਾਈਮ ਲੈ ਕੇ ਆਉਂਦੇ ਰਹੀਏ। ਤੁਸੀਂ ਹੁਣ ਫੇਸਬੁੱਕ ਤੇ ਵੀ ਫੋਲੋ ਕਰ ਸਕਦੇ ਹੋ, ਉਸਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ 'ਚੋਂ ਮਿਲ ਜਾਏਗਾ। ਤੇ ਸ਼ੁਰੂ ਕਰਦੇ ਆ ਵੀਡੀਓ ਨੂੰ। ਹਾਂਜੀ, ਤੁਸੀਂ ਇੱਥੇ ਦੇਖ ਸਕਦੇ ਹੋ 9th ਪੁਆਇੰਟ ਜਿਹੜਾ ਹੈਗਾ ਆਪਣਾ ਸਬਮਿਸ਼ਨ ਆਫ ਆਨਸਰ ਸ਼ੀਟ ਦਾ ਹੈ ਕਿ ਕਿਸ ਤਰ੍ਹਾਂ ਆਪਾਂ ਆਨਸਰ ਸ਼ੀਟ ਜਿਹੜੀ ਹੈ ਸਬਮਿਟ ਕਰਨੀ ਹੈ। ਇਸ ਨੂੰ ਥੋੜਾ ਜਿਹਾ ਆਪਾਂ ਜ਼ੂਮ ਕਰ ਲੈਂਦੇ ਹਾਂ। For regular students of colleges, departments, regional centers appearing in both morning and evening slot। ਸਭ ਤੋਂ ਪਹਿਲਾਂ ਆਪਾਂ ਆਰਾਮ ਨਾਲ ਪੂਰੀ ਵੀਡੀਓ ਸੁਣਿਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਰਹੇ ਹਾਂ ਰੈਗੂਲਰ ਸਟੂਡੈਂਟਸ ਦੀ, ਤੇ ਦੋਹਾਂ ਦੀ ਮਾਰਨਿੰਗ ਤੇ ਈਵਨਿੰਗ ਸਲੋਟ ਦੀ ਜਿਹੜੀ ਆਪਾਂ ਅਲੱਗ-ਅਲੱਗ ਕਰਕੇ ਗੱਲ ਕਰਾਂਗੇ। ਰੈਗੂਲਰ ਸਟੂਡੈਂਟ ਦੀ ਆਪਣੀ ਇੱਥੇ ਗੱਲ ਚੱਲ ਰਹੀ ਹੈ ਤੇ ਇਹਦੇ ਵਿੱਚ ਕੀ ਕਿਹਾ ਗਿਆ ਤੇ ਰੈਗੂਲਰ ਸਟੂਡੈਂਟ ਲਈ ਇਹ ਹਦਾਇਤ ਕੀਤੀ ਗਈ ਹੈ ਕਿ ਉਹਨਾਂ ਨੂੰ ਇੱਕ ਜਿਹੜੀ ਹੈਗੀ ਹੈ ਈਮੇਲ ਮਿਲੇਗੀ। ਉਸ ਈਮੇਲ ਤੇ ਜਿਹੜਾ ਹੈ ਤੁਹਾਨੂੰ ਉਸ ਈਮੇਲ ਆਈਡੀ ਤੇ ਆਪਣੀ ਜਿਹੜੀ ਆਨਸਰ ਸ਼ੀਟ ਹੈ ਉਸ ਨੂੰ ਅਪਲੋਡ ਕਰਨਾ ਹੈ। ਦੇਖੋ ਫਰਸਟ ਲਾਈਨ ਨੂੰ ਪੜੋ। ਦ ਕਾਲਜ ਸਟੂਡੈਂਟਸ ਆਰ ਰਿਕੁਆਇਰਡ ਟੂ ਈਦਰ ਈਮੇਲ ਔਰ ਅਪਲੋਡ ਦਾ ਆਨਸਰ ਸ਼ੀਟ ਟੂ ਦ ਈਮੇਲ ਆਈਡੀ ਔਰ ਪੋਰਟਲ ਗਿਵਨ ਬਾਈ ਕਾਲਜ ਡਿਪਾਰਟਮੈਂਟ ਰੀਜਨਲ ਸੈਂਟਰਸ। ਤਾਂ ਰੀਜਨਲ ਸੈਂਟਰਸ ਤੇ ਡਿਪਾਰਟਮੈਂਟ ਤੇ ਜਾਂ ਕਾਲਜ ਵੱਲੋਂ ਜਿੱਥੇ ਵੀ ਤੁਸੀਂ ਆਪਣੀ ਸਟੱਡੀ ਕਰ ਰਹੇ ਹੋ ਰੈਗੂਲਰ, ਤਾਂ ਉਹਨਾਂ ਵੱਲੋਂ ਤੁਹਾਨੂੰ ਇੱਕ ਈਮੇਲ ਆਈਡੀ ਜਿਹੜੀ ਇੱਥੇ ਪ੍ਰੋਵਾਈਡ ਕੀਤੀ ਜਾਏਗੀ। ਤੇ ਉਸ ਈਮੇਲ ਆਈਡੀ ਤੇ ਤੁਸੀਂ ਕੀ ਕਰਨਾ ਹੈ, ਆਪਣੀ ਜਿਹੜੀ ਆਨਸਰ ਸ਼ੀਟਸ ਹੈ ਉਸ ਨੂੰ ਅਪਲੋਡ ਕਰਨਾ ਹੈ ਜਾਂ ਆਪਾਂ ਕਹਿ ਦਿੰਦੇ ਹਾਂ ਉਸ ਈਮੇਲ ਆਈਡੀ ਤੇ ਤੁਹਾਨੂੰ ਆਪਣੀ ਆਨਸਰ ਸ਼ੀਟਸ ਨੂੰ ਮੇਲ ਕਰਨਾ ਹੈ। ਤਾਂ ਉਹ ਤੁਹਾਨੂੰ ਕਾਲਜ ਵੱਲੋਂ ਆਪਣੀ ਈਮੇਲ ਆਈਡੀ ਪ੍ਰੋਵਾਈਡ ਕੀਤੀ ਜਾਏਗੀ। ਉੱਥੇ ਜਾ ਕੇ ਤੁਹਾਨੂੰ ਆਪਣੀ ਈਮੇਲ ਆਈਡੀ ਦੇ ਤੇ ਕੀ ਕਰ ਦੇਣਾ, ਆਪਣੀ ਆਨਸਰ ਸ਼ੀਟ ਅਪਲੋਡ ਕਰ ਦੇਣੀ। ਇੱਕ ਛੋਟੀ ਜਿਹੀ ਗੱਲ ਇੱਥੇ ਮੈਂ ਦੱਸ ਦੇਵਾਂ, ਜਿਹੜੀ ਵੀ ਈਮੇਲ ਆਈਡੀ ਤੋਂ ਤੁਸੀਂ ਆਪਣੀ ਆਨਸਰ ਸ਼ੀਟ ਜਿਹੜੀ ਅਪਲੋਡ ਕਰੋਗੇ ਉਹ ਈਮੇਲ ਆਈਡੀ ਤੁਹਾਡੀ ਆਪਣੀ ਹੋਣੀ ਚਾਹੀਦੀ ਹੈ, ਕੈਂਡੀਡੇਟ ਦੀ ਆਪਣੀ ਹੋਣੀ ਚਾਹੀਦੀ ਹੈ। ਆਪਣੀ ਦਾ ਹੋਣ ਦਾ ਮਤਲਬ ਇਹ ਹੈ ਕਿ ਉਸੇ ਤੁਹਾਡਾ ਪ੍ਰੋਪਰ ਨੇਮ ਹੋਣਾ ਚਾਹੀਦਾ ਹੈ। ਇਹ ਨਹੀਂ ਕਿ ਕੁਛ ਵੀ, ਜਿਵੇਂ ਕਈ ਸਟੂਡੈਂਟਸ ਹੁੰਦੇ ਨੇ ਕਾਫੀ ਫਨੀ ਜਿਹੇ ਨੇਮ ਰੱਖੇ ਹੁੰਦੇ ਆ, ਤਾਂ ਉਹ ਨਹੀਂ ਜਿਹੜੇ ਹੈਗੇ ਚੱਕੇ ਜਾਂਦੇ ਉੱਥੇ। ਤਾਂ ਇੱਕ ਜੈਨੂਅਨ ਨੇਮ ਜਿਹੜਾ ਤੁਹਾਡਾ ਆਪਣਾ ਨੇਮ ਹੈ ਕੈਂਡੀਡੇਟ ਦਾ, ਉਸੇ ਨੇਮ ਤੇ ਤੁਸੀਂ ਆਪਣੀ ਈਮੇਲ ਆਈਡੀ ਬਣਾਉਣਾ ਤੇ ਉਸ ਈਮੇਲ ਆਈਡੀ ਤੋਂ ਆਪਣੀ ਆਨਸਰ ਸ਼ੀਟਸ ਨੂੰ ਅਪਲੋਡ ਕਰਨਾ। ਇਹ ਤਾਂ ਹੋ ਗਿਆ ਇੱਕ ਮੈਥਡ ਰੈਗੂਲਰ ਵਾਲੇ ਸਟੂਡੈਂਟਸ ਲਈ ਕਿ ਈਮੇਲ ਆਈਡੀ ਤੇ ਤੁਸੀਂ ਆਪਣੀ ਆਨਸਰ ਸ਼ੀਟਸ ਜਿਹੜੀ ਅਪਲੋਡ ਕਰ ਦੇਣੀ ਹੈ। ਬਾਈ ਚਾਂਸ ਕੋਈ ਇਸ ਤਰ੍ਹਾਂ ਦਾ ਕੈਂਡੀਡੇਟ ਹੈ ਕਿ ਉਹ ਈਮੇਲ ਆਈਡੀ ਨਹੀਂ ਕਰ ਸਕਦਾ ਜਾਂ ਅਤੇ ਮੇਲ ਨਹੀਂ ਕਰ ਸਕਦਾ, ਅਪਲੋਡ ਨਹੀਂ ਕਰ ਸਕਦਾ ਬਿਕੋਜ਼ ਆਫ ਐਨੀ ਰੀਜ਼ਨ, ਤਾਂ ਉਹਨਾਂ ਲਈ ਇੱਕ ਦੂਸਰਾ ਆਪਸ਼ਨ ਉਹਨਾਂ ਨੇ ਦਿੱਤਾ ਹੈ ਕਿ ਸਬਮਿਟ ਦਾ ਹਾਰਡ ਕਾਪੀ ਆਫ ਆਨਸਰ ਸ਼ੀਟ ਇਨ ਪਰਸਨ ਟੂ ਦਾ ਕਾਲਜ। ਤਾਂ ਤੁਸੀਂ ਆਪਣੇ ਕਾਲਜ ਦੇ ਵਿੱਚ ਜਾ ਕੇ ਆਪਣੀ ਆਨਸਰ ਸ਼ੀਟ ਦੀ ਜਿਹੜੀ ਹਾਰਡ ਕਾਪੀ ਹੈ ਉਹ ਕੀ ਕਰ ਸਕਦੇ ਹੋ, ਸਬਮਿਟ ਕਰ ਸਕਦੇ ਹੋ। ਤਾਂ ਅਗਰ ਤੁਸੀਂ ਮੇਲ ਆਈਡੀ ਤੇ ਅਪਲੋਡ ਨਹੀਂ ਕਰ ਸਕਦੇ, ਮੇਲ ਨਹੀਂ ਕਰ ਸਕਦੇ, ਤਾਂ ਤੁਸੀਂ ਕਾਲਜ ਦੇ ਵਿੱਚ ਜਾ ਕੇ ਆਪਣੀ ਆਨਸਰ ਸ਼ੀਟਸ ਜਿਹੜੀਆਂ ਫਿਜ਼ੀਕਲੀ ਹਾਰਡ ਕਾਪੀ ਜਿਹੜੀ ਹੈ ਉਸਨੂੰ ਸਬਮਿਟ ਕਰਵਾ ਸਕਦੇ ਹੋ। ਤੇ ਸਬਮਿਟ ਕਰਵਾਉਂਦੇ ਹੋਏ ਇੱਕ ਜਿਹੜੀ ਰਸੀਟ ਮਿਲਦੀ ਆ ਉਹ ਜ਼ਰੂਰ ਲੈ ਆਉਣਾ ਨਾਲ ਕਿ ਹਾਂ ਅਸੀਂ ਆਪਣੀ ਸਬਮਿਸ਼ਨ ਜਿਹੜੀ ਆ ਉਹ ਕਰਵਾਈ ਹੈ ਇਸ ਕਾਲਜ ਦੇ ਵਿੱਚ। ਉਹ ਇੱਕ ਐਜ਼ ਅ ਪ੍ਰੂਫ ਜਿਹੜੀ ਤੁਹਾਡੇ ਕੋਲ ਰਹਿ ਜਾਂਦੀ ਹੈ। ਹੁਣ ਇੱਥੇ ਗੱਲ ਕੀਤੀ ਗਈ ਹੈ ਕਿ ਸਬਮਿਸ਼ਨ ਅਗਰ ਤੁਸੀਂ ਕਰਵਾਉਂਦੇ ਹੋ ਜਾਂ ਸਬਮਿਟ ਕਰਵਾਉਂਦੇ ਹੋ ਜਾਂ ਮੇਲ ਆਈਡੀ ਤੇ ਅਪਲੋਡ ਕਰਦੇ ਹੋ, ਦੋਹਾਂ ਦੇ ਵਿੱਚ ਤੁਹਾਨੂੰ ਕੋਈ ਇੱਕੋ ਹੀ ਮੈਥਡ ਜਿਹੜਾ ਚੂਜ਼ ਕਰਨਾ ਹੈ। ਇਹ ਨਹੀਂ ਕਿ ਤੁਸੀਂ ਅਪਲੋਡ ਵੀ ਕਰ ਦਿਓ ਤੇ ਕਾਲਜ ਦੇ ਵਿੱਚ ਜਾ ਕੇ ਸਬਮਿਟ ਵੀ ਕਰਾਇਓ, ਦੋਨੋਂ ਨਹੀਂ ਕਰਨੇ। ਕੋਈ ਇੱਕ ਚੀਜ਼, ਕੋਈ ਇੱਕ ਮੈਥਡ ਜਿਹੜਾ ਤੁਸੀਂ ਉਹ ਕਰਨਾ ਹੈ। ਹੁਣ ਇੱਥੇ ਗੱਲ ਕਰ ਰਹੇ ਹਾਂ ਕਿ ਮਾਰਨਿੰਗ ਔਰ ਈਵਨਿੰਗ ਸਲੋਟ ਦੀ ਗੱਲ ਆ ਜਾਂਦੀ ਹੈ। ਜੇ ਤਾਂ ਤੁਸੀਂ ਸਬਮਿਸ਼ਨ ਕਰਵਾਉਂਦੇ ਹੋ ਕਾਲਜ ਦੇ ਵਿੱਚ ਜਾ ਕੇ ਆਪਣੀ ਆਨਸਰ ਸ਼ੀਟ ਜਿਹੜੀ ਹੈ ਸਬਮਿਟ ਕਰਵਾ ਕੇ ਆਉਂਦੇ ਹੋ, ਤਾਂ ਕਦੋਂ ਤੱਕ, ਕਿੰਨੇ ਵਜੇ ਤੱਕ ਤੁਸੀਂ ਉਹ ਸਬਮਿਟ ਕਰਵਾ ਸਕਦੇ ਹੋ। ਤਾਂ ਮਾਰਨਿੰਗ ਸਲੋਟ ਵਾਲਿਆਂ ਲਈ ਇੱਥੇ ਗੱਲ ਕੀਤੀ ਗਈ ਹੈ ਕਿ ਉਹਨਾਂ ਨੇ 3 ਵਜੇ ਤੱਕ ਜਿਹੜੀ ਹੈਗੀ ਆਪਣੀ ਆਨਸਰ ਸ਼ੀਟ ਫਿਰ ਉੱਥੇ ਸਬਮਿਟ ਕਰਵਾ ਕੇ ਆਉਣੀ ਹੈ ਕਾਲਜ ਦੇ ਵਿੱਚ। ਤੇ ਈਵਨਿੰਗ ਸਲੋਟ ਵਾਲਿਆਂ ਨੇ ਜਿਹੜਾ ਹੈਗਾ 7 ਵਜੇ ਤੱਕ ਆਪਣੀ ਜਿਹੜੀ ਹੈਗੀ ਹੈ ਆਨਸਰ ਸ਼ੀਟਸ ਉਹ ਸੇਮ ਡੇ ਆਫ ਐਗਜ਼ਾਮੀਨੇਸ਼ਨ ਜਿਹੜੀ ਉੱਥੇ ਸਬਮਿਟ ਕਰਵਾ ਕੇ ਆਉਣੀ ਹੈ। ਇਹ ਨਹੀਂ ਕਿ ਤੁਸੀਂ ਲੈ ਕੇ ਬੈਠ ਜਾਓ ਕਿ ਹਾਂ ਅਗਲੇ ਦਿਨ ਤੱਕ ਜਦੋਂ ਮਰਜ਼ੀ ਤੱਕ ਤੁਸੀਂ ਆਪਣੀ ਆਨਸਰ ਸ਼ੀਟ ਸਬਮਿਟ ਕਰਵਾ ਸਕਦੇ ਹੋ ਕਾਲਜ 'ਚ। ਨਹੀਂ, ਮਾਰਨਿੰਗ ਸਲੋਟ ਵਾਲੇ ਨੇ 3 ਵਜੇ ਤੱਕ ਤੇ ਈਵਨਿੰਗ ਸਲੋਟ ਵਾਲਿਆਂ ਨੇ 7 ਵਜੇ ਤੱਕ ਸਬਮਿਟ ਕਰਾਉਣੀ ਹੈ। ਤੇ ਅਗਰ ਤੁਸੀਂ ਮੇਲ ਆਈਡੀ ਦੇ ਥਰੂ
ਮੇਲ ਕਰਨ ਦੀ ਅਪਲੋਡ ਕਰਨ ਦੀ ਆਪਸ਼ਨ ਚੂਜ਼ ਕਰਦੇ ਹੋ ਕਿ ਅਸੀਂ ਤਾਂ ਮੇਲ ਆਈਡੀ ਤੇ ਅਪਲੋਡ ਕਰ ਦਾਂਗੇ। ਫਿਰ ਕਿੰਨੇ ਵਜੇ ਤੱਕ ਅਪਲੋਡ ਕਰ ਸਕਦੇ ਹੋ, ਤਾਂ ਤੁਹਾਡਾ ਪੇਪਰ ਜਿਵੇਂ ਹੀ ਖਤਮ ਹੁੰਦਾ, ਪੇਪਰ ਦਾ ਇੱਕ ਟਾਈਮਿੰਗ ਹੁੰਦਾ 3 ਘੰਟੇ 2.5 ਘੰਟੇ ਜੋ ਵੀ ਤੁਹਾਡੇ ਪੇਪਰ ਦੀ ਟਾਈਮਿੰਗ ਹੈ, ਤਾਂ ਜਦੋਂ ਹੀ ਪੇਪਰ ਜਿਹੜਾ ਤੁਹਾਡਾ ਖਤਮ ਹੁੰਦਾ ਤਾਂ ਉਸ ਤੋਂ ਅੱਗੇ ਵਿਦਿਨ 90 ਮਿੰਟਸ 90 ਮਿੰਟ ਦੇ ਅੰਦਰ ਅੰਦਰ ਉਸ ਤੋਂ ਬਾਅਦ ਤੁਸੀਂ ਜਿਹੜੀ ਹੈਗੀ ਆ ਆਪਣੀ ਆਨਸਰ ਸ਼ੀਟਸ ਉਹ ਅਪਲੋਡ ਕਰ ਦੇਣੀਆਂ ਨੇ। ਦੋਨਾਂ ਵਾਸਤੇ ਇਹ ਇਵਨ ਮੋਰਨਿੰਗ ਐਂਡ ਇਵਨਿੰਗ ਸਲੋਟ, ਮੋਰਨਿੰਗ ਔਰ ਇਵਨਿੰਗ ਸਲੋਟ ਦੋਹਾਂ ਨੇ। ਜਦੋਂ ਹੀ ਉਹਨਾਂ ਦਾ ਪੇਪਰ ਖਤਮ ਹੁੰਦਾ ਵਿਦਿਨ 90 ਮਿੰਟਸ ਤੁਸੀਂ ਆਪਣੀ ਆਨਸਰ ਸ਼ੀਟਸ ਜਿਹੜੀਆਂ ਨੇ ਉਹ ਅਪਲੋਡ ਕਰ ਦੇਣੀਆਂ ਨੇ। ਤੇ ਇਹ ਸੀਗਾ ਜੀ ਰੈਗੂਲਰਲੀ। ਆਈ ਹੋਪ ਤੁਹਾਨੂੰ ਚੰਗੀ ਤਰ੍ਹਾਂ ਕਲੀਅਰ ਹੋਏਗਾ, ਬਹੁਤ ਆਰਾਮ ਨਾਲ ਮੈਨੇ ਸਮਝਾਇਆ। ਜੇ ਫਿਰ ਵੀ ਤੁਹਾਡਾ ਰੈਗੂਲਰ ਵਾਲੇ ਕੈਂਡੀਡੇਟਸ ਦਾ ਕੋਈ ਡਾਊਟ ਥੋੜਾ ਰਹਿ ਜਾਂਦਾ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਅੱਗੇ USOL ਤੇ ਪ੍ਰਾਈਵੇਟ ਸਟੂਡੈਂਟਸ ਦੀ। ਦੋ ਆਰਾਮ ਨਾਲ ਗੱਲ ਕਰਾਂਗੇ, ਮੋਰਨਿੰਗ ਸਲੋਟ ਵਾਲੀ ਵੀ ਕਰਾਂਗੇ, ਇਵਨਿੰਗ ਸਲੋਟ ਵਾਲੀ ਵੀ ਕਰਾਂਗੇ। ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਪ੍ਰਾਈਵੇਟ ਔਰ USOL ਦੀ ਇਹ ਗੱਲ ਕਰਦੇ ਹਾਂ ਕਿ ਉਹਨਾਂ ਲਈ ਮੈਥਡ ਕਿਹੜਾ ਹੈਗਾ ਆਨਸਰ ਸ਼ੀਟਸ ਨੂੰ ਸੈਂਡ ਕਰਨ ਦਾ। ਤਾਂ ਉਹਨਾਂ ਲਈ ਮੈਥਡ ਈਮੇਲ ਵਾਲਾ ਨਹੀਂ ਹੈ। ਉਹਨਾਂ ਦੀ ਕੋਈ ਵੀ ਈਮੇਲ ਜਿਹੜੀ ਤੇ ਸਾਫ਼-ਸਾਫ਼ ਲਿਖੀ ਹੋਈ ਹੈ ਕਿ ਸਬਮਿਟ ਜਿਹੜੀ ਹੈ ਦੋਹਾਂ ਦੀ ਪ੍ਰਾਈਵੇਟ ਵਾਲਿਆਂ ਦੀ ਉਹ ਐਕਸੈਪਟ ਨਹੀਂ ਕੀਤੀ ਜਾਏਗੀ। ਤੇ ਉਹਨਾਂ ਦੀ ਕਿਵੇਂ ਕੀਤੀ ਜਾਏਗੀ, ਉਹਨਾਂ ਨੇ ਕਰਨੀ ਹੈ ਪੋਸਟ। ਹਾਂਜੀ, ਜਿਹੜੇ ਪ੍ਰਾਈਵੇਟ ਵਾਲੇ USOL ਵਾਲੇ ਕੈਂਡੀਡੇਟਸ ਹੈਗੇ ਜਾਂ ਸਟੂਡੈਂਟਸ ਹੈਗੇ ਆ, ਉਹਨਾਂ ਨੇ ਆਪਣੀ ਆਨਸਰ ਸ਼ੀਟਸ ਕਿਸ ਤਰ੍ਹਾਂ ਸਬਮਿਟ ਕਰਨੀਆਂ ਨੇ, ਉਹਨਾਂ ਨੇ ਪੋਸਟ ਕਰਨੀ ਹੈ। ਜਾਂ ਤਾਂ ਸਪੀਡ ਪੋਸਟ ਕਰਨੀ ਹੈ ਜਾਂ ਰਜਿਸਟਰਡ ਪੋਸਟ ਕਰਨੀ ਹੈ। ਤੁਸੀਂ ਕੋਈ ਵੀ ਪੋਸਟ ਜਿਹੜੀ ਉਹ ਕਰ ਸਕਦੇ ਹੋ। ਮੋਸਟਲੀ ਜਿਹੜੀ ਪ੍ਰੈਫਰੈਂਸ ਹੈ ਉਹ ਰਜਿਸਟਰਡ ਪੋਸਟ ਨੂੰ ਹੀ ਦਿੱਤੀ ਜਾਂਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਮੋਰਨਿੰਗ ਤੇ ਇਵਨਿੰਗ ਸਲੋਟ ਵਾਲੇ ਕਿਵੇਂ ਕਰਨਗੇ। ਜਿਹੜੇ ਵੀ ਤੁਹਾਡੇ ਮਾਈਂਡ ਦੇ ਵਿੱਚ ਇਸ ਟਾਈਮ ਪੁਆਇੰਟਸ ਆ ਰਹੇ ਹੋਣਗੇ ਪ੍ਰਾਈਵੇਟ ਸਟੂਡੈਂਟਸ ਦੇ, ਉਹ ਪਲੀਜ਼ ਹੋਲਡ ਕਰਕੇ ਰੱਖੋ ਆਪਣੇ ਮਾਈਂਡ 'ਚੋਂ ਕੁਐਸਚਨ। ਤੁਹਾਡੇ ਇਹ ਵੀਡੀਓ ਦੇ ਐਂਡ ਹੁੰਦੇ ਤੱਕ ਤੁਹਾਡੇ ਸਾਰੇ ਪੁਆਇੰਟਸ ਜਿਹੜੇ ਉਹ ਕਲੀਅਰ ਹੋ ਜਾਣਗੇ। ਵੀਡੀਓ ਨੂੰ ਸਕਿਪ ਨਾ ਕਰਨਾ, ਪੂਰੀ ਐਂਡ ਤੱਕ ਜ਼ਰੂਰ ਦੇਖਣਾ, ਵਰਨਾ ਫਿਰ ਤੁਹਾਡੇ ਜਿਹੜੇ ਡਾਊਟਸ ਆ ਉਹ ਬਣੇ ਰਹਿੰਦੇ ਆ ਮਾਈਂਡ 'ਚ। ਤਾਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਮੋਰਨਿੰਗ ਸਲੋਟ ਵਾਲਿਆਂ ਦੀ। ਪ੍ਰਾਈਵੇਟ ਔਰ USOL ਮੋਰਨਿੰਗ ਸਲੋਟ ਵਾਲਿਆਂ ਦੀ ਆਪਾਂ ਇੱਥੇ ਗੱਲ ਕਰ ਰਹੇ ਹਾਂ। ਉਹਨਾਂ ਨੇ ਆਪਣੀ ਜਿਹੜੀ ਸਬਮਿਟ ਕਿਵੇਂ ਕਰਨੀ ਹੈ ਆਪਣੀ ਆਨਸਰ ਸ਼ੀਟਸ, ਤਾਂ ਉਹਨਾਂ ਨੇ ਹਾਰਡ ਕਾਪੀ ਆਫ ਆਨਸਰ ਸ਼ੀਟਸ ਕਿਵੇਂ ਸੈਂਡ ਕਰਨੀ ਹੈ ਥਰੂ ਸਪੀਡ ਪੋਸਟ ਔਰ ਰਜਿਸਟਰਡ ਪੋਸਟ ਟੂ ਦਾ ਐਡਰੈਸ। ਕਿਹੜੇ ਐਡਰੈਸ 'ਤੇ ਆਪਾਂ ਤੁਹਾਨੂੰ ਨੀਚੇ ਦਿਖਾਵਾਂਗੇ। ਉਸ ਐਡਰੈਸ 'ਤੇ ਜਿਹੜੀ ਹੈਗੀ ਕਿੰਨੇ ਵਜੇ ਤੱਕ, ਬਾਏ 3 PM ਔਨ ਦਾ ਸੇਮ ਡੇ ਆਫ ਐਗਜ਼ਾਮੀਨੇਸ਼ਨ। ਪ੍ਰਾਈਵੇਟ ਕੈਂਡੀਡੇਟਸ ਨੇ, ਮੋਰਨਿੰਗ ਸਲੋਟ ਵਾਲਿਆਂ ਨੇ ਜਿਸ ਦਿਨ ਤੁਹਾਡਾ ਪੇਪਰ ਹੈ ਉਸੇ ਦਿਨ 3 ਵਜੇ ਤੱਕ ਰਜਿਸਟਰਡ ਪੋਸਟ ਜਾਂ ਸਪੀਡ ਪੋਸਟ ਜਿਹੜੀ ਹੈ ਤੁਹਾਨੂੰ ਉਹ ਕਰਨੀ ਹੈ। ਅਪਲੋਡਿੰਗ ਆਫ ਆਨਸਰ ਸ਼ੀਟ ਇਜ਼ ਨੋਟ ਅਲਾਉਡ ਫॉर ਮੋਰਨਿੰਗ ਸਲੋਟ। ਤਾਂ ਮੋਰਨਿੰਗ ਸਲੋਟ ਵਾਲੇ ਜਿੰਨੇ ਵੀ ਸਟੂਡੈਂਟਸ ਆ ਉਹਨਾਂ ਲਈ ਆਨਸਰ ਸ਼ੀਟਸ ਨੂੰ ਅਪਲੋਡ ਕਰਨਾ ਇਜ਼ ਨੋਟ ਅਲਾਉਡ। ਤੁਸੀਂ ਅਪਲੋਡ ਨਹੀਂ ਕਰਨੀ, ਤੁਸੀਂ ਸਿਰਫ ਰਜਿਸਟਰਡ ਪੋਸਟ ਕਰਨੀ ਹੈ। ਹੁਣ ਆ ਜਾਂਦੀ ਹੈ ਇਵਨਿੰਗ ਸਲੋਟ ਵਾਲਿਆਂ ਦੀ ਗੱਲ। ਹੁਣ ਇਵਨਿੰਗ ਸਲੋਟ ਵਾਲੇ ਕਹਿ ਰਹੇ ਹੋਣਗੇ, ਉਹਨਾਂ ਦੇ ਮਾਈਂਡ 'ਚ ਇਹ ਕੁਐਸਚਨ ਆ ਰਿਹਾ ਹੋਊਗਾ ਕਿ ਇਸ ਤਾਂ ਸ਼ਾਮ ਨੂੰ ਪੇਪਰ ਦੇਣਾ ਔਰ ਸ਼ਾਮ ਤੱਕ ਤਾਂ ਜਿਹੜੀ ਹੈਗੀ ਉਹ ਪੋਸਟ ਆਫਿਸ ਜਿਹੜਾ ਬੰਦ ਹੋ ਜਾਂਦਾ ਹੈ, ਫਿਰ ਅਸੀਂ ਕਿਵੇਂ ਕਰਾਂਗੇ। ਤਾਂ ਉਹਨਾਂ ਨੇ ਇੱਥੇ ਸਾਫ਼-ਸਾਫ਼ ਦਿੱਤਾ ਹੈਗਾ ਇਵਨਿੰਗ ਸਲੋਟ ਵਾਲਿਆਂ ਲਈ ਕਿ ਉਹਨਾਂ ਨੇ ਜਿਹੜੀ ਹੈਗੀ ਅਪਲੋਡ ਉਹ ਕਰ ਸਕਦੇ ਆ। ਅਪਲੋਡ ਦਾ ਆਨਸਰ ਸ਼ੀਟ ਐਟ ਦਾ ਲਿੰਕ। ਤਾਂ ਉਹਨਾਂ ਨੂੰ ਆਪਣੀ UG ਸਾਈਟ 'ਤੇ, ਸਾਈਟ ਇੱਥੇ ਦਿੱਤੀ ਹੋਈ ਹੈ PG ਸਾਈਟ 'ਤੇ, ਇਹਨਾਂ ਦੋ ਸਾਈਟ 'ਤੇ ਜਾ ਕੇ, ਜਿਵੇਂ ਗ੍ਰੈਜੂਏਸ਼ਨ ਵਾਲੇ ਆ ਉਹ UG ਸਾਈਟ 'ਤੇ ਜਾਣਗੇ, ਪੋਸਟ ਗ੍ਰੈਜੂਏਸ਼ਨ ਵਾਲੇ ਆ ਉਹ PG ਸਾਈਟ 'ਤੇ ਜਾਣਗੇ। ਉੱਥੇ ਜਾ ਕੇ ਤੁਹਾਨੂੰ ਇੱਕ ਲਿੰਕ ਮਿਲੇਗਾ, ਉਸ ਲਿੰਕ 'ਤੇ ਤੁਹਾਨੂੰ ਆਪਣੀ ਆਨਸਰ ਸ਼ੀਟਸ ਜਿਹੜੀਆਂ ਅਪਲੋਡ ਕਰਨੀਆਂ ਨੇ। ਜਿਵੇਂ ਹੀ ਤੁਹਾਡਾ ਪੇਪਰ ਖਤਮ ਹੁੰਦਾ ਉਸ ਤੋਂ ਵਿਦਿਨ 90 ਮਿੰਟਸ, ਤਾਂ ਵਿਦਿਨ 90 ਮਿੰਟਸ ਤੁਸੀਂ ਆਪਣੀ ਪੇਪਰ ਖਤਮ ਹੋਣ ਤੋਂ ਬਾਅਦ ਆਪਣੀ ਆਨਸਰ ਸ਼ੀਟਸ ਜਿਹੜੀਆਂ ਨੇ ਉਹ ਅਪਲੋਡ ਕਰ ਦੇਣੀਆਂ ਨੇ। ਠੀਕ ਹੈ, ਤਾਂ ਅਪਲੋਡ ਕਰਦੇ ਟਾਈਮ ਤੁਹਾਡਾ ਜਿਹੜਾ ਫਸਟ ਪੇਜ ਹੋਏਗਾ ਉਹ ਕਿਹੜਾ ਹੋਏਗਾ, ਐਡਮਿਟ ਕਾਰਡ ਦਾ ਹੋਏਗਾ। ਇਹ ਤਾਂ ਸਾਰਿਆਂ ਲਈ ਹੈ ਜਿਨ੍ਹਾਂ ਨੇ ਵੀ ਅਪਲੋਡ ਕਰਨਾ ਹੈਗਾ ਆਪਣਾ ਆਨਸਰ ਸ਼ੀਟ ਜਿਹੜੀ ਅਪਲੋਡ ਕਰਨੀ, ਚਾਹੇ ਰੈਗੂਲਰ ਵਾਲੇ ਸਟੂਡੈਂਟਸ ਆ, ਉਹਨਾਂ ਦਾ ਫਸਟ ਪੇਜ ਜਿਹੜਾ ਹੈਗਾ ਉਹ ਐਡਮਿਟ ਕਾਰਡ ਦਾ ਹੋਣਾ ਚਾਹੀਦਾ। ਠੀਕ, ਤਾਂ ਹੁਣ ਇਵਨਿੰਗ ਸਲੋਟ ਵਾਲੇ ਨੇ ਅਪਲੋਡ ਕਰ ਦੇਣੀਆਂ ਨੇ ਵਿਦਿਨ 90 ਮਿੰਟਸ ਆਪਣੀਆਂ ਜਿਹੜੀਆਂ ਆਨਸਰ ਸ਼ੀਟਸ ਨੇ ਅਪਲੋਡ ਕਰ ਦੇਣੀਆਂ ਨੇ। ਲੇਕਿਨ ਉਹਨਾਂ ਨੇ ਸਿਰਫ ਔਰ ਸਿਰਫ ਅਪਲੋਡ ਨਹੀਂ ਕਰਨੀਆਂ, ਉਹਨਾਂ ਨੇ ਪਲੱਸ ਇੱਕ ਕੰਮ ਹੋਰ ਕਰਨਾ ਹੈ। ਉਹ ਕੀ ਕਰਨਾ ਹੈ, ਉਹਨਾਂ ਨੇ ਆਪਣੀ ਜਿਹੜੀਆਂ ਆਨਸਰ ਸ਼ੀਟਸ ਆ ਉਹਨਾਂ ਨੂੰ ਪੋਸਟ ਵੀ ਕਰਨਾ ਹੈ। ਪੋਸਟ ਕਦੋਂ ਕਰਨਗੇ, ਸ਼ਾਮ ਨੂੰ ਤਾਂ ਪੋਸਟ ਆਫਿਸ ਓਪਨ ਨਹੀਂ ਹੁੰਦਾ। ਤਾਂ ਉਹ ਪੋਸਟ ਕਿਵੇਂ ਕਰਨਗੇ, ਦੇਖੋ ਇੱਥੇ ਇਹਨਾਂ ਨੇ ਉਸ ਚੀਜ਼ ਦਾ ਜਿਹੜਾ ਹੈ ਉਹ ਆਨਸਰ ਦਿੱਤਾ ਹੈ। ਦਾ ਹਾਰਡ ਕਾਪੀ ਆਫ ਆਨਸਰ ਸ਼ੀਟਸ ਅਲੋਂਗ ਵਿਦ ਫੋਟੋ ਕਾਪੀ ਆਫ ਐਡਮਿਟ ਕਾਰਡ ਇਜ਼ ਆਲਸੋ ਰਿਕੁਆਇਰਡ ਟੂ ਪੋਸਟ at the address on the next working day within 2 hours of opening the post office। ਤਾਂ ਨੈਕਸਟ ਡੇ ਜਦੋਂ ਹੀ ਪੋਸਟ ਆਫਿਸ ਓਪਨ ਹੁੰਦਾ ਵਿਦਿਨ 2 hours ਤੁਸੀਂ ਪੋਸਟ ਆਫਿਸ ਜਾਓਗੇ ਤਾਂ 2 ਘੰਟੇ ਦੇ ਅੰਦਰ ਅੰਦਰ ਤੁਹਾਨੂੰ ਆਪਣੀ ਆਨਸਰ ਸ਼ੀਟਸ ਹੈ ਜਿਹੜੀਆਂ ਉਹ ਪੋਸਟ ਕਰ ਦੇਣੀਆਂ ਨੇ। ਸਪੀਡ ਪੋਸਟ ਜਾਂ ਰਜਿਸਟਰਡ ਪੋਸਟ ਜਿਹੜੀਆਂ ਉਹ ਕਰ ਦੇਣੀਆਂ ਨੇ। ਤਾਂ ਪ੍ਰਾਈਵੇਟ ਸਟੂਡੈਂਟਸ ਨੇ, ਇਵਨਿੰਗ ਸਲੋਟ ਵਾਲਿਆਂ ਨੇ ਦੋ ਕੰਮ ਕਰਨੇ ਹੈ, ਆਪਣੀ ਆਨਸਰ ਸ਼ੀਟਸ ਨੂੰ ਅਪਲੋਡ ਵੀ ਕਰਨਾ ਹੈ ਵਿਦਿਨ 90 ਮਿੰਟਸ, ਔਰ ਨਾਲ ਦੀ ਨਾਲ ਅਗਲੇ ਦਿਨ ਜਦੋਂ ਹੀ ਪੋਸਟ ਆਫਿਸ ਓਪਨ ਹੁੰਦਾ ਤਾਂ ਵਿਦਿਨ 2 hours ਤੁਸੀਂ ਆਪਣੀ ਆਨਸਰ ਸ਼ੀਟਸ ਨੂੰ ਪੋਸਟ ਵੀ ਕਰੋਗੇ। ਫਸਟ ਪੇਜ ਐਡਮਿਟ ਕਾਰਡ ਦਾ ਲਗਾਉਣਾ ਹੈ। ਇਹ ਤਾਂ ਹੋ ਗਿਆ ਜੀ ਪ੍ਰਾਈਵੇਟ ਵਾਲਿਆਂ ਦੀ ਗੱਲ। ਇਸ ਤੋਂ ਇਲਾਵਾ ਇਹਨਾਂ ਨੇ ਇੱਕ ਗੱਲ ਹੋਰ ਛੋਟੀ ਜਿਹੀ ਲਿਖੀ ਹੈ ਕਿ ਸਟੂਡੈਂਟਸ ਆਰ ਰਿਕੁਆਇਰਡ ਟੂ ਕਲਿੱਕ ਔਨ ਦਾ ਫੋਲੋਇੰਗ ਅੰਡਰਟੇਕਿੰਗ ਮੈਂਸ਼ਨ ਵਾਈਲ ਅਪਲੋਡਿੰਗ ਦਾ ਆਨਸਰ ਸ਼ੀਟਸ। ਤਾਂ ਥੱਲੇ ਇੱਕ ਅੰਡਰਟੇਕਿੰਗ ਦਿੱਤੀ ਹੋਈ ਹੈ, ਚਾਹੇ ਉਹ ਰੈਗੂਲਰ ਸਟੂਡੈਂਟਸ ਹੈਗੇ ਚਾਹੇ ਪ੍ਰਾਈਵੇਟ ਹੈ, ਜਿਨ੍ਹਾਂ ਨੇ ਵੀ ਆਨਸਰ ਸ਼ੀਟਸ ਅਪਲੋਡ ਕਰਨੀਆਂ ਨੇ ਤਾਂ ਉੱਥੇ ਇੱਕ ਅੰਡਰਟੇਕਿੰਗ ਤੁਹਾਨੂੰ ਦਿਖਾਈ ਦੇ ਰਹੀ ਹੋਊਗੀ। ਉਸ ਲਿੰਕ 'ਤੇ ਜਦੋਂ ਤੁਸੀਂ ਜਾਓਗੇ ਤੁਹਾਨੂੰ ਇੱਕ ਅੰਡਰਟੇਕਿੰਗ ਮਿਲ ਜਾਏਗੀ। ਉਸ ਅੰਡਰਟੇਕਿੰਗ 'ਤੇ ਬਸ ਤੁਹਾਨੂੰ ਕਲਿੱਕ ਕਰਨਾ ਹੈ। ਕਲਿੱਕ ਕਰਨ ਦਾ ਮਤਲਬ ਇਹ ਹੈ ਕਿ ਤੁਸੀਂ ਉਸ ਅੰਡਰਟੇਕਿੰਗ ਨੂੰ ਐਕਸੈਪਟ ਕਰ ਰਹੇ ਹੋ, ਮੰਨ ਰਹੇ ਹੋ। ਮੰਨਣ ਦਾ ਮਤਲਬ ਇਸ ਦੇ ਵਿੱਚ ਲਿਖਿਆ ਕੀ ਹੋਇਆ ਕਿ ਹਾਂ ਅਸੀਂ ਜਿਹੜੀਆਂ ਆਨਸਰ ਸ਼ੀਟਸ ਹੈ ਨੈਕਸਟ ਵਰਕਿੰਗ ਡੇ 2 hours ਦੇ ਵਿੱਚ ਅਪਲੋਡ ਕਰਾਂਗੇ, ਅਤੇ ਜਿਹੜੀ ਅਪਲੋਡ ਕਰਾਂਗੇ
ਕਰਾਂਗੇ ਉਹ ਸੇਮ ਹੀ ਹੋਣਗੀਆਂ, ਜਿਹੜੀ ਅਸੀਂ ਪੋਸਟ ਕੀਤੀਆਂ ਨੇ ਤੇ ਅਪਲੋਡ ਕੀਤੀਆਂ ਦੋਨੋਂ ਸੇਮ ਹੋਣਗੀਆਂ। ਤੇ ਅਗਰ ਉਹਦੇ ਵਿੱਚ ਕੋਈ ਵੀ ਅਲਟਰੇਸ਼ਨ ਮਿਲਦੀ ਹੈ ਯੂਨੀਵਰਸਿਟੀ ਨੂੰ, ਉਹਦੇ ਵਿੱਚ ਕੋਈ ਚੇਂਜਸ ਮਿਲਦੀਆਂ ਨੇ, ਤਾਂ ਉਹਦੇ ਲਈ ਜਿਹੜਾ ਕੈਂਡੀਡੇਟ ਉਹ ਆਪ ਜ਼ਿੰਮੇਵਾਰ ਹੋਏਗਾ ਤੇ ਆਈ ਵਿਲ ਨੋ ਆਬਜੈਕਸ਼ਨ ਟੂ ਦਿਸ ਇਨ ਫਿਊਚਰ। ਤਾਂ ਇਹ ਛੋਟੀ ਜਿਹੀ ਅੰਡਰਟੇਕਿੰਗ ਹੈ, ਇਸ ਤੇ ਤੁਹਾਨੂੰ ਕਲਿੱਕ ਕਰਨਾ ਨਾ ਭੁੱਲਣਾ। ਠੀਕ। ਇਸ ਤੋਂ ਬਾਅਦ C ਪੁਆਇੰਟ ਉਹ ਗੱਲ ਕਰ ਰਹੇ ਦਾ ਹਾਰਡ ਕਾਪੀ ਆਫ ਆਂਸਰ ਸ਼ੀਟ ਆਫ ਆਲ US all private students should be posted in a sealed envelope to the following address through speed post or registered post only and the subject code exam code of the paper should be written on envelope। ਤਾਂ ਇਹ ਜਿਹੜਾ ਹੈਗਾ ਇੱਕ ਪ੍ਰੋਸੈਸ ਥੋੜਾ ਜਿਹਾ ਦੱਸ ਰਿਹਾ ਕਿ ਤੁਹਾਨੂੰ ਰਜਿਸਟਰਡ ਪੋਸਟ ਕਿਵੇਂ ਕਰਨੀ ਹੈ। ਵੈਸੇ ਇਹ ਰਜਿਸਟਰਡ ਪੋਸਟ ਕਿਵੇਂ ਕਰਨੀ ਹੈ ਜਾਂ ਸਪੀਡ ਪੋਸਟ ਉਹਨੇ ਕਿਵੇਂ ਕਰਨੀ ਹੈ, ਉਹਦੀ ਫੁੱਲ ਫਲੈਜ ਇੱਕ ਅੱਛੀ ਵੀਡੀਓ ਜਿਹੜੀ ਹੈ ਮੈਂ ਤੁਹਾਡੇ ਲਈ ਲੈ ਕੇ ਆਉਂਗੀ। ਪੂਰਾ ਉਹਦੇ ਵਿੱਚ ਆਪਾਂ ਇਹੀ ਪ੍ਰੋਸੈਸ ਡਿਸਕਸ ਕਰਾਂਗੇ ਕਿ ਪ੍ਰਾਈਵੇਟ ਸਟੂਡੈਂਟਸ ਨੇ ਜਿਹੜੀ ਹੈਗੀ ਆਪਣੀ ਸਪੀਡ ਪੋਸਟ ਜਿਹੜੀ ਹੈ ਜਾਂ ਰਜਿਸਟਰਡ ਪੋਸਟ ਜਿਹੜੀ ਆ ਉਹ ਕਿਵੇਂ ਕਰਨੀ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਮੈਂ ਇੱਥੇ ਐਡਰੈਸ ਦਿਖਾ ਦਿੰਦੀ ਹਾਂ। ਆਹ ਜਿਹੜਾ ਇੱਥੇ ਐਡਰੈਸ ਦਿੱਤਾ ਹੋਇਆ, ਇਸ ਐਡਰੈਸ ਤੇ ਜਾ ਕੇ ਤੁਸੀਂ ਆਪਣੀ ਜਿਹੜੀ ਪੋਸਟ ਹੈਗੀ ਆ ਉਹ ਕਰਨੀ ਹੈ। ਮਤਲਬ ਤੁਸੀਂ ਪੋਸਟ ਕਰਦੇ ਵਕਤ ਜਿਹੜਾ ਐਡਰੈਸ ਤੁਹਾਨੂੰ ਉੱਥੇ ਫਿਲ ਕਰਨਾ ਹੈ ਉਹ ਇਹ ਵਾਲਾ ਐਡਰੈਸ ਹੋਏਗਾ। ਠੀਕ। ਤੇ ਇਹ ਸੀਗਾ ਜੀ ਇਨਫੋਰਮੇਸ਼ਨ ਕਿ ਪ੍ਰਾਈਵੇਟ ਸਟੂਡੈਂਟ ਨੇ ਮੋਰਨਿੰਗ ਤੇ ਈਵਨਿੰਗ ਸਲੋਟ ਵਾਲਿਆਂ ਨੇ ਆਪਣੀ ਆਂਸਰ ਸ਼ੀਟਸ ਕਿਸ ਤਰ੍ਹਾਂ ਸਬਮਿਟ ਕਰਨੀ ਹੈ। ਉਸ ਤੋਂ ਬਾਅਦ ਤੁਹਾਡੇ ਲਈ ਛੋਟੇ ਛੋਟੇ 2 ਪੁਆਇੰਟ ਹੈਗੇ ਆ, D ਔਰ E ਪੁਆਇੰਟ ਇੰਪੋਰਟੈਂਟ ਨੋਟਸ ਹੈਗੇ ਆ। ਇੰਪੋਰਟੈਂਟ ਨੋਟ ਜਿਹੜੇ ਇੱਥੇ ਕੀ ਕਹਿ ਰਹੇ ਆ ਕਿ ਇੱਕ ਤਾਂ ਜਿਹੜੇ ਤੁਸੀਂ ਈਮੇਲ ਕਰਨੀ ਹੈਗੀ ਹੈ PDF ਬਣਾ ਕੇ, ਉਹ ਜਿਹੜੀ ਈਮੇਲ ID ਜਿਹਦੇ ਥਰੂ ਤੁਸੀਂ ਕਰੋਗੇ ਤੁਹਾਡੀ ਆਪਣੀ ਹੋਣੀ ਚਾਹੀਦੀ ਹੈ, ਸੇਮ ਟੂ ਦੇਅਰ ਓਨ ਈਮੇਲ ID, ਰਾਈਟ। ਉਸ ਤੋਂ ਬਾਅਦ ਇੱਥੇ ਲਿਖਿਆ ਹੋਇਆ ਕਿ ਤੁਸੀਂ ਜਿਹੜੀ ਈਮੇਲ ID ਕਰਨੀ ਹੈ ਤੁਹਾਡੀ ਵਿਦਿਨ 90 ਮਿੰਟਸ ਹੋਣੀ ਚਾਹੀਦੀ ਹੈ। ਇੱਥੇ E ਪੁਆਇੰਟ ਆ ਜਾਂਦਾ। E ਪੁਆਇੰਟ ਇੱਥੇ ਇਹ ਕਹਿ ਰਿਹਾ ਕਿ ਜਿਹੜੀ ਤੁਸੀਂ ਸਪੈਸ਼ਲੀ ਪ੍ਰਾਈਵੇਟ ਵਾਲਿਆਂ ਲਈ ਹੈ ਕਿ ਜਿਹੜੀ ਤੁਸੀਂ ਅਪਲੋਡ ਕਰੋਗੇ ਆਂਸਰ ਸ਼ੀਟਸ ਤੇ ਉਸ ਤੋਂ ਬਾਅਦ ਜਿਹੜੀ ਤੁਸੀਂ ਸਬਮਿਟ ਕਰਵਾ ਕੇ ਆਓਗੇ, ਤਾਂ ਅਪਲੋਡ ਕਰਨ ਵਾਲੀ ਆਂਸਰ ਸ਼ੀਟ ਤੇ ਸਬਮਿਟ ਕਰਨ ਵਾਲੀ ਆਂਸਰ ਸ਼ੀਟ ਦੋਨਾਂ ਨੂੰ ਵੈਰੀਫਾਈ ਕੀਤਾ ਜਾਏਗਾ, ਕ੍ਰੋਸ ਚੈੱਕ ਕੀਤਾ ਜਾਏਗਾ ਯੂਨੀਵਰਸਿਟੀ ਵੱਲੋਂ। ਤੇ ਅਗਰ ਦੋਹਾਂ ਆਂਸਰ ਸ਼ੀਟ ਦੇ ਵਿੱਚ ਕੋਈ ਵੀ ਚੇਂਜ ਪਾਇਆ ਜਾਂਦਾ, ਕੁਝ ਵੀ ਅਲਟਰੇਸ਼ਨ ਪਾਈ ਜਾਂਦੀ ਹੈ, ਤਾਂ ਫਿਰ ਉਹ ਆਂਸਰ ਸ਼ੀਟਸ ਜਿਹੜੀਆਂ ਤੁਹਾਡੀਆਂ ਉਹ ਇਵੈਲੂਏਸ਼ਨ ਨਹੀਂ ਹੋਣਗੀਆਂ, ਤੁਹਾਡੀਆਂ ਚੈੱਕ ਨਹੀਂ ਹੋਣਗੀਆਂ। ਤਾਂ ਜਿਹੜੀ ਵੀ ਤੁਸੀਂ ਪੋਸਟ ਕਰਦੇ ਹੋ ਤੇ ਜਿਹੜੀ ਤੁਸੀਂ ਅਪਲੋਡ ਕਰਦੇ ਹੋ ਦੋਨੋਂ ਜਿਹੜੀਆਂ ਨੇ ਉਹ ਸੇਮ ਹੋਣੀਆਂ ਚਾਹੀਦੀਆਂ ਨੇ। ਤੇ ਇਹ ਸੀਗੇ ਜੀ ਇਨਫੋਰਮੇਸ਼ਨ ਜਿਹੜੀ ਕਿ ਸਬਮਿਸ਼ਨ ਜਿਹੜੀ ਹੈਗੀ ਉਹ ਤੁਸੀਂ ਕਿਸ ਤਰ੍ਹਾਂ ਕਰਨੀ ਹੈ ਆਂਸਰ ਸ਼ੀਟ ਨੂੰ। ਆਪਾਂ USOL ਤੇ ਪ੍ਰਾਈਵੇਟ ਵਾਲਿਆਂ ਲਈ ਈਵਨਿੰਗ ਤੇ ਮੋਰਨਿੰਗ ਸਲੋਟ ਦੋਹਾਂ ਲਈ ਆਪਾਂ ਇੱਥੇ ਦੇਖਿਆ। ਐਡਰੈਸ ਆਪਾਂ ਦੇਖ ਲਿਆ। ਰੈਗੂਲਰ ਵਾਲਿਆਂ ਦੀ ਗੱਲ ਕਰ ਲਈ ਹੈ। ਰੀਪੇਅਰ ਵਾਲਿਆਂ ਦੀ ਵੀ ਆਪਾਂ ਇੱਥੇ ਜਿਹੜੇ ਹੈਗੇ ਆ, ਜਿਵੇਂ ਰੀਪੇਅਰ ਅਗਰ ਰੈਗੂਲਰ ਸਟੂਡੈਂਟ ਹੈ ਤਾਂ ਉਹ 'ਤੇ ਰੈਗੂਲਰ ਵਾਲਾ ਰੂਲ ਅਪਲਾਈ ਹੋਏਗਾ। ਅਗਰ ਰੀਪੇਅਰ ਕੋਈ ਪ੍ਰਾਈਵੇਟ ਸਟੂਡੈਂਟ ਹੈ ਜਾਂ USOL ਦਾ ਸਟੂਡੈਂਟ ਹੈ ਤਾਂ ਉਹ 'ਤੇ ਇਹ ਵਾਲਾ ਪ੍ਰਾਈਵੇਟ ਔਰ USOL ਵਾਲਾ ਜਿਹੜਾ ਰੂਲ ਹੈਗਾ ਉਹ ਅਪਲਾਈ ਹੋਏਗਾ। ਤੇ ਇਹ ਸੀਗੀ ਇਨਫੋਰਮੇਸ਼ਨ। ਆਈ ਹੋਪ ਤੁਹਾਨੂੰ ਇਨਫੋਰਮੇਸ਼ਨ ਵਧੀਆ ਲੱਗੀ ਹੋਏਗੀ। ਪਲੀਜ਼ ਵੀਡੀਓ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, WhatsApp ਦੇ ਥਰੂ ਆਪਣੇ ਫਰੈਂਡਸ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਕਿ ਸਭ ਦੇ ਮਨ ਦੇ ਵਿੱਚ ਜਿਹੜੇ ਡਾਊਟਸ ਹੈਗੇ ਆ ਉਹ ਕਲੀਅਰ ਹੋ ਸਕਣ। ਤੇ ਨਾਲੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ, ਜਿਸ ਨਾਲ ਤੁਹਾਨੂੰ ਆਉਣ ਵਾਲੀ ਸਾਰੀ ਲੇਟੈਸਟ ਵੀਡੀਓ ਦੀ ਅਪਡੇਟ ਟਾਈਮ ਸਿਰ ਮਿਲ ਜਾਏਗੀ। ਥੈਂਕ ਯੂ।